ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿੰਡ ਪੰਜਾਬ ਦੇ ਚੈਨਲ ਤੋਂ ਸਵਾਗਤ ਹੈ ਟਾਈਮ ਹੋ ਗਿਆ 9:30 ਦਿਨ ਹੋ ਗਿਆ ਅੱਜ ਵੀਰਵਾਰ ਰਾਤ ਦੇ 9:30 ਵਜੇ ਦਾ ਟਾਈਮ ਹੈ 9:31 ਹੋ ਗਏ ਤੇ ਰਾਤ ਨੂੰ ਆ ਪਲੈਨਿੰਗ ਹੋ ਰਹੀ ਹੈ ਰਾਤ ਨੂੰ ਠੰਡੇ ਦੀ ਪਾਰਟੀ ਕਰਾਂਗੇ ਠੰਡੇ ਦੀ ਪਾਰਟੀ ਗੁਰਲੀਨ ਪਾਲ ਮੇਰੇ ਨਵੇਂ ਕੱਪੜੇ ਪਏ ਨੇ ਇਥੋਂ ਉਹ ਕੱਪੜੇ ਵਾਹ ਭਰਾ ਪਾ ਚੁੱਕੋ ਉਹਦੇ ਪੈਰ ਤੇ ਆਪਾਂ ਕੱਪੜੇ ਦਿਖਾਉਨੇ ਆ ਸਾਡੇ ਨਾਲ ਕੱਪੜੇ ਵਧੀਆ ਲੱਗੇ ਤੇ ਨੂੰ जमी थोड़ा हो गया मेन पा दी ठंडा पी लिया जी फिर गल कर दो सूट दिखाने आप कले कले फिक्स वगैरह एक बार पहली फोटो देख लो जिसके हिसाब लो जी आप थोड़ा कपड़े विखाने आगे भी केड़े केड़े कपड़े ने ते की ये दे रंग डिजाइन है बाकी तुम दो वीडियो इस पहले हम देख चुके होंगे वो आप सारे दस भी केड़े कपड़े ने रंग हैगा तो अब आप दिखावे मैं केड़े केड़े खरीद के लेके आई हाँ सारे दिखाने फिक्स है आइडिया हो जाएगा फिक्स भी दिखा देंगे भी बनने तो बाद जो किस तरह का लगेगा सारे गुलाब भी लो सब तो पहला सूट है कॉटन का ऑल ओवर प्रिंटेड सूट है कैमरा नेड़े करके दिखाई मैं थोड़ा लो जी सब तो पहला है ये वाला सूट ये कई रंग डिजाइन है मैं बहुत ज़्यादा सोहना लग्या है ये प्रिंट बहुत ज़्यादा सोहना है गूढ़े गूढ़े सोहने सोहने रंग ने ये बहुत सोहना प्रिंट है तो 800 रुपए यदा रेट है पता नहीं 800 पता नहीं 900 मेरे याद नहीं है परची है नहीं हूँ क्योंकि परसों के कपड़े लिया पैने इस तरह का प्रिंट है तो चार पाँच रंग ये है आप पहला वीडियो विखाए ने जो तुम वह वीडियो नहीं वेखी हाँ तो देख लियो ये है जी ब्लैक तो वाइट प्रिंट जो मैं बहुत ज़्यादा पसंद ने ब्लैक तो वाइट प्रिंट के बरीक प्रिंट के भी है मोटा प्रिंट है तो बरीक प्रिंट के उपर तुम है ना कढ़ाई करवा सकते होंगे मुझे ये उपर भी हो जाऊ ये उपर वाइट रंग की आप कढ़ाई करवा सकते हैं पर मैं इस तरह बिना कढ़ाई तो यू सिलाई कराऊंगी तो जे इन्होंने तुम कोई लैना चाहते हो जी है ना बाकी इंडिया का कस्टमर तो प्रिंटेड सूट अपना ले लेंदा जी दुकान तो जाके तो खास करके जोड़े कस्टमर पंजाब रेंगे ने जोड़े बाहरले कस्टमर ने है ना उन्होंने औखा हो जाता जे तुम इस तरह के सूट प्रिंटेड मंगवा चाहते हो गए तो मैं थोड़ा ऑर्डर जोड़ा लै सकती हैगी जिम्मे कढ़ाई वाले सूटा के नाल ही तुम इस तरह ऑर्डर कर सकते होंगे कढ़ाई करवा के जी कढ़ाई वाले थोड़े सूट होने उन्होंने नाल ही मैं थोड़ा भेज दूंगी जो तुम कढ़ाई करवा के लेना चाहते हो तो कढ़ाई करवा लियो जे तुम इस तरह ही स्टिच करवा चाहते हो तो इस तरह करवा लियो प्रिंटेड सूट अपने को काफ़ी ज़्यादा बन के भी आए हैं मैं उन्होंने वीडियो शेयर करूँगी पता नहीं ना किसी भैन ने सिलाए से उन्होंने पहला अपने वास्ते कढ़ाई वाले करो सिलाए ने नाल प्रिंटेड सूट भी असं उन्होंने बच्चों के फ्रॉक सूट वगैरह सिलाई करके दिते लो जी नैक्सट सूट हैगा जी बहुत सोहना ये की ज़्यादा सूट है ये ये रंग तो सही नहीं आना ये रंग यह लाइट शेड आ रहा है पर इन्ना लाइट नहीं है ही डार्क ही है थोड़ा जहा फ्रोजी है ये पिंक भी है कलर है एक ये गाजरी कलर है तो एक है जी मेहंदी एक हैगा फ्लोरोसेंट काफ़ी ज़्यादा कलर ये है मैं ये ले लिया मुझे पिंक कलर भी बहुत सोहना लगता से ये पिंक
पिंक कलर से, पर मैं फिलहाल ये ले लिया क्योंकि मैं पिंक काफ़ी ज़्यादा पा लिया, कलर पाए नूं मैनूं बहुत ज़्यादा टाइम हो गया मैं कलर नहीं पाया है। स्कूल चाहे जे कपड़े पाउण नूं बहुत वधिया, घरे भी कम्मां दे विच जे तुसीं पाउणे हो पाउणा चाहुंदे हो ना तां बहुत वधिया लगदे ने। तिन्न सूट इह हो गए जी। नैक्सट हैगा प्रिंटड सूट इक होर, इहदा इन्हां तिन्नां दे नाल इहदा सूट है जिहड़ा रेट है जी ज़्यादा महंगा होगा। एसके दा वधिया प्रिंटड सूट है, इहदे विच भी रंग काफ़ी ज़्यादा हैगे ने, जिहड़ा रंग कहोगे तुसीं उह मिल जूगा। प्रिंट देख लो तुसीं नेड़े तों, सोहना बहुत लगता जी। ये भी बरीक प्रिंट है, तो बाकी मैं तुहानू कई बार पहला भी दस चुकी हाँ जे है ना आप थोड़े जे भारे हाँ फिर आप थोड़ा जहा बरीक प्रिंट ही पाना चाहिए। बाकी जो थोड़ा पसंद है तुम पहन सकते होंगे। तो एक मैं काफ़ी ज़्यादा मोटे प्रिंट का लिया कल, मैं वो थोड़ा दिखाऊंगी वह भी वह किस तरह का सूट है। तो नैक्सट ए वाला सूट है जी, ये भी कॉटन का, यदा भी प्रिंट मैंने सोहना लगे, डिजिटल प्रिंट है उपर सोहने लगते हैं फुले भी, ओवरऑल भी सूट सोहना लगू यह जो तुम पिंक सलवार बनवाना चाहो ना, पिंक सलवार भी बहुत ज़्यादा सोहना लगेगा यह पाया हुआ करीब से पिंक की सलवार। देखो कि प्यारा सूट है, लो जी एक वाला हो गया। यह तो तुम इस तरह ही सिलाई करवा सकते हो है ना, मैं हूँ थोड़ा वो सूट दिखाई जिन्ना से तुम कढ़ाई करके सिलाई करवा सकते हो। एक सूट के नाल तुम मैं होर दिखाई मैंने भीर लेके आई पुत उ लिफाफे जहा पीड़ा बड़े बड़े फुलों वाला सूट है जो कलर का लिया बच्चे। तो यह सूट वो ने जी है ना बरीक प्रिंट के, इन्हों के उपर कढ़ाई हो जूगी जिम्मे ये उपर है ना वाइट इतने नहीं है उधर है अंदर, जिम्मे ये उपर तुम वाइट कलर की कढ़ाई करवानी चाहते हो जिस तरह आप पिंक सूट से अपने को डार्क मजेंटा वो उपर आप वाइट कलर की कढ़ाई कराई से, मैं इतने पिक ला दूंगी तो जो भी पिक हुई अपने को बहुत ज़्यादा सोहना लगता है। इस उपर भी तुम वाइट कलर की कढ़ाई करके या किसी होर डार्क शेड की कढ़ाई करके पा सकते होंगे, तो ये बहुत ज़्यादा सोहना ही लगू। एक ये वाला है जी, ये हैगा का रेड नहीं है, कैरेट कलर है ये रस्टी जहा शेड है, तो कैमरे च थोड़ा जहा रेड आ रहा है। तो ये उपर भी तुम कढ़ाई करवा के पा सकते हो वाइट के नाल कढ़ाई है, ये वाइट के नाल बहुत ज़्यादा सोहनी लगेगी। ये भी तुम वाइट के नाल भी करवा सकते हो या किसी होर डार्क शेड नाल भी करवा सकते होंगे, तो कढ़ाई करके बहुत ज़्यादा सोहने बनते लगते हैं जी। तो बाकी ये वाइट प्रिंट है जो तुम इनू है ना लैसा ला के तैयार करना तो उस तरह भी कर सकते होंगे, तो लैस के नाल पाइपिंग के नाल पोटली बटन वगैरह ला के बहुत ज़्यादा सोहने लगनगे। दुपट्टा तुम कंट्रास्ट बना लो वाइट कलर का या किसी होर कलर का, जिस तरह भी थोड़ा पसंद आई तुम उस तरह रेडी कर सकते हो है ना। आप अपना दिमाग लाना होंगे कपड़े पर भी किस तरह का पाया हुआ वधिया लगेगा, तो जिमें भी थोड़ा पसंद है तुम पा सकते हो। लो जी ये वाला सूट है, ये एक सूट कैमरे बड़ा तेज़ आ रहा, उंज है तेज़ ही है पर कैमरे के थोड़ा जहा ज़्यादा तेज आ रहा। 2006 ना मेरी बठिंडे ट्रेनिंग लगी सी, सेम यही रंग तो यही प्रिंट, वो थोड़ा जहा प्रिंट से जोड़ा इस तो छोटा सी जामनी फुल से इस तरह की सी थोड़ा थोड़ा, तो पत्तियां इस तरह दी। मैं 350 का लिया से उदो, पर हूँ 350 का ही नहीं आता जी क्योंकि महंगाई बहुत ज़्यादा होगी। 2006 की गल है तो इन्ना ज़्यादा वो मैं हंडाया, जिन्ना वो हंडी गया ना उन्ना वो इन्ना सोहना हों गया, कस कस के फटाया वो बहुत ज़्यादा वधिया हंडाया। उस तो बाद भी साड़ी मम्मी ने उधेड़ के जो साड़ी मंजे जे कपड़ा लाता सीगा कहिंदे वधिया पिया बहुत ज़्यादा मजबूत सी, तो सूट पाया हुआ मेरे बहुत ज़्यादा सोहना लगता से। सारे पुछते सी कितों लिया कितों लिया, मैं बठिंडे तो लिया सी। हूँ मेरी ना यह सूट जिनिगा पै गई, कोई सूट से यह ये होर कोई रंग वह भी नहीं है, इस करके मैं ये सूट लिया। मेरा जी करिया पहनने भी, मैं उदो पाया से इन्ने साल पहला, सारे कहने होंगे भी तेरे पाया हुआ बहुत सोहना लगता, पाया हुआ बहुत सोहना लगता, तो इस करके मैं ले लै लिया। हूँ मैं भी सिला के सिलाई करके पाऊँगी, लैता काफ़ी ज़्यादा लाए सिलाई करके पता नहीं किन्ने पाऊँगी नहीं पता, जोड़े जोड़े सोहने लगेगा उसे लई गए। एक वाला प्रिंट सूट है जी, बिल्कुल लाइट शेड का, ये महंगा दिता है, मैं लगता जी ये है 1500-1600 के नेड़े का सूट है, 1500 का सूट होगा जी। ये भी है इसे रंग पर मैं ये सोहना लग्या, तो कपड़ा बहुत ज़्यादा सोहना की कपड़ा तुम कहोगे, इन भी कोई लाइनिंग की कोई कास की जरूरत नहीं है जी, बहुत ज़्यादा सोहना कपड़ा है ना, तुम्हें ये किमें मर्जी तुम इन हंडा सकते होगे, बिल्कुल भी ट्रांसपेरेंट नहीं है। जिस तरह है ना होंगे पिंडा के कई बार जिस है ना अफसोस से सूट पाना पै जाता उत्थे इस तरह के सूट पहनते हैं, तो हूँ जिमें जिस तरह पीर होंगे ने उन्हें तो वही कुर्ता पजामा पा के चाहे ब्याह चले जाए चाहे भोग से चले जाए,
ਪਤਾ ਜਿਸ ਤਰ੍ਹਾਂ ਬੁੜੀ ਬੁੜੀ ਦੀ ਗੱਲ ਜ਼ਿਆਦਾ ਕਰਦੀ ਹੁੰਦੀ ਹੈ ਨਾ, ਲੇਡੀ ਲੇਡੀ ਦੀ ਗੱਲਾਂ ਕਰਦੀਆਂ ਨੇ, ਲੈ ਬੁੜੇ ਤਾਂ ਉਹਨਾਂ ਦੇ ਅਫਸੋਸ ਕਰਨ ਆਈ, ਉਹਦਾ ਇੰਨਾ ਗੂੜਾ ਸੂਟ ਪਾਇਆ। ਵੈਸੇ ਜੀ ਆਪਾਂ ਨੂੰ ਹੈ ਨਾ ਜਿਹੜਾ ਖਾਣਾ ਪਹਿਨਣਾ ਹਰੇਕ ਨੂੰ ਆਪਣੇ ਮਨਪਸੰਦ ਦਾ ਹੀ ਕਰਨਾ ਚਾਹੀਦਾ, ਜੋ ਵੀ ਚੰਗਾ ਲੱਗਦਾ ਹੈ ਨਾ ਆਪਾਂ ਨੂੰ ਖਾਣਾ ਪਹਿਨਣਾ ਚਾਹੀਦਾ, ਕਿਉਂਕਿ ਲਾਈਫ ਆਪਣੀਆਂ ਡਿਸੀਜਨ ਵੀ ਆਪਾਂ ਲੈਣਾ ਹੁੰਦਾ ਹੈ ਨਾ, ਵੀ ਇਹ ਸਾਡੇ ਲਈ ਕੀ ਵਧੀਆ ਕੀ ਨਹੀਂ, ਅਤੇ ਸਾਰੀ ਦੁਨੀਆ ਸਮਝਦਾਰੀ ਕੋਈ ਵੀ ਬੋਲਾ ਨਹੀਂ ਹੁੰਦਾ। ਫਿਰ ਵੀ ਆਪਾਂ ਕਿਤੇ ਨਾ ਕਿਤੇ ਇਸ ਗੱਲ ਦਾ ਵੀ ਧਿਆਨ ਰੱਖਦੇ ਹਾਂ ਨਾ, ਆਪਣੀ ਲਿਮਿਟ ਦਾ ਧਿਆਨ ਰੱਖਦੇ ਹਾਂ ਵੀ ਜਿਹੜੀ ਵੀ ਅਸੀਂ ਚੀਜ਼, ਚਲੋ ਖਾਣਾ ਤਾਂ ਮਨ ਪੈਂਦਾ, ਚਲੋ ਜੀ ਖਾਣਾ ਤਾਂ ਹੈ ਨਾ ਮਨ ਪਾਉਂਦਾ ਹੀ ਚਾਹੀਦਾ, ਅਤੇ ਪਹਿਨਣ ਵੇਲੇ ਆਪਾਂ ਥੋੜ੍ਹਾ ਧਿਆਨ ਰੱਖਦਾ ਵੀ ਆਪਾਂ ਜਿਹੜੀ ਸੁਸਾਇਟੀ 'ਚ ਰਹਿੰਦੇ ਹਾਂਗੇ ਉੱਥੇ ਆਪਣਾ ਇਹ ਪਾਇਆ ਹੋਇਆ ਕਿਸ ਤਰ੍ਹਾਂ ਦਾ ਲੱਗੂ, ਕਿਸ ਤਰ੍ਹਾਂ ਦੀ ਆਪਣੀ ਰਹਿਣੀ ਬਹਿਣੀ ਹੈ, ਕਿਸ ਤਰ੍ਹਾਂ ਦੀ ਆਪਾਂ ਸੁਸਾਇਟੀ ਵਿੱਚ ਰਹਿੰਦੇ ਹਾਂਗੇ, ਵੀ ਕਿਸ ਤਰ੍ਹਾਂ ਦੀ ਆਪਾਂ ਸੁਸਾਇਟੀ ਵਿੱਚ ਰਹਿੰਦੇ ਹਾਂਗੇ, ਆਪਾਂ ਫਿਰ ਉਸ ਹਿਸਾਬ ਦੇ ਨਾਲ ਹੀ ਕੱਪੜਾ ਪਹਿਨਦੇ ਹਾਂਗੇ। ਅਤੇ ਖਾਸ ਕਰਕੇ ਬੁੜੀਆਂ ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਦੀਆਂ ਨੇ, ਭਾਈ ਗੁਰਦੁਆਰਾ ਸਾਫ਼ ਪਾਉਣ ਵਾਸਤੇ ਇਹੋ ਜਿਹਾ ਚਾਹੀਦਾ, ਜੇ ਕਿਸੇ ਦੁੱਖ ਸੁੱਖ 'ਚ ਜਾਣਾ ਇਹੋ ਜਿਹਾ, ਜੇ ਖੁਸ਼ੀ ਦਾ ਭੋਗ ਤਾਂ ਇਹੋ ਜਿਹਾ, ਵਿਆਹਾਂ ਵਾਲੇ ਅੱਡ, ਘਰ ਵਾਲੇ ਅੱਡ। ਮੇਰੇ ਵਰਗੀ ਦੇ ਇੱਕ ਅੱਧਾ ਗੋਹੇ ਕੂੜੇ ਵਾਲਾ ਵੀ ਹੁੰਦਾ ਵੀ ਸਵੇਰੇ ਉੱਠ ਕੇ ਮੰਜੇ ਦਾ ਕੰਮ ਕਰਨਾ ਹੁੰਦਾ, ਕੱਪੜੇ ਲਿਬੜ ਜਾਂਦੇ ਨੇ, ਇੱਕ ਅੱਧਾ ਉਹ ਵੀ ਆਪਾਂ ਪਿੰਗਾ ਟੇਡਾ 'ਚ ਰੱਖਦੇ ਹੁੰਦੇ ਹਾਂ ਵੀ ਇਹ ਚਲੋ ਉੱਧਰੋਂ ਕੰਮ 'ਚ ਪਾ ਲਿਆ ਕਰਾਂਗੇ, ਪਾ ਲਾਂਗੇ ਸਵੇਰੇ ਨਹਾ ਕੇ, ਜਿਵੇਂ ਸ਼ਾਮ ਨੂੰ ਨਹਾ ਕੇ ਉਹ ਪਾ ਲਏ, ਪਾ ਲਿਆ ਵੀ ਸਵੇਰੇ ਚਲੋ ਗੋਹਾ ਗੋਹਾ ਸਿੱਟ ਕੇ ਕੰਮ ਕਰਕੇ ਦੁਬਾਰਾ ਫਿਰ ਪਾ ਲਿਆ ਹੈ ਨਾ, ਜਿਵੇਂ ਸਕੂਲ ਜਾਣਾ ਜਾਂ ਵੈਸੇ ਹੀ ਵਧੀਆ ਕੰਮ ਸੂਟ ਪਾ ਲਿਆ। ਕਈ ਕਈ ਸੂਟ ਚਾਹੀਦੇ ਹੁੰਦੇ ਨੇ ਬੁੜੀਆਂ ਅਤੇ ਜੈਂਟਸ ਦਾ ਸਰ ਜਾਂਦਾ ਹੈਗਾ, ਜਿਹੜੇ ਮੇਰੇ ਵੀਰ ਵੇਖਦੇ ਹੋਣਗੇ ਉਹ ਹੱਸਦੇ ਹੋਣਗੇ ਵੀ ਹੈ ਨਾ ਬੁੜੀਆਂ ਨੂੰ ਸੂਟਾਂ ਦਾ ਬਹੁਤ ਜ਼ਿਆਦਾ ਹੁੰਦਾ, ਬਹੁਤ ਜ਼ਿਆਦਾ ਸਾ, ਹਰ ਇੱਕ ਨੂੰ ਹੁੰਦਾ ਜੀ। ਮੈਨੂੰ ਲੱਗਦਾ ਕੋਈ ਲੇਡੀਜ਼ ਇਸ ਤਰ੍ਹਾਂ ਦੀ ਨਹੀਂ ਹੋਣੀ ਜਿਨ੍ਹਾਂ ਨੂੰ ਸੂਟਾਂ ਦਾ ਕਰੇਜ਼ ਨਾ ਹੋਵੇ, ਹਰ ਇੱਕ ਭੈਣ ਨੂੰ ਸੂਟਾਂ ਦਾ ਹੁੰਦਾ ਹੀ ਹੈ ਜਾ, ਅਤੇ ਜ਼ਿੰਦਗੀ ਵੀ ਆਪਣੀ ਚੱਲੀ ਜਾਂਦੀ ਹੈ ਨਾ, ਇਹਨਾਂ ਦੇ ਆਸਰੇ ਵੀ ਆ ਹੁਣ ਸੂਟ ਧਰਤੇ ਹੁਣ ਉਹ ਪਾ ਲਓ, ਜੇ ਉਹ ਧਰ ਦਿਉ ਹੁਣ ਉਹ ਪਾ ਲਓ, ਆਪਾਂ ਸਾਂਭ ਸਾਂਭ ਰੱਖਦੇ ਹਾਂ ਵੀ ਅਗਲੇ ਸੀਜ਼ਨ 'ਚ ਪਾਵਾਂਗੇ, ਅਗਲੇ ਸੀਜ਼ਨ 'ਤੇ ਪਾਵਾਂਗੇ, ਸ਼ਾਇਦ ਇਸ ਨੂੰ ਜ਼ਿੰਦਗੀ ਕਹਿੰਦੇ ਨੇ। ਇੰਨੇ ਨਾਲ ਆਪਣਾ ਮਨ ਲੱਗਿਆ ਰਹਿੰਦਾ ਮੇਰੇ ਕੋਲ ਇੰਨੇ ਸੂਟ ਨੇ ਨਹੀਂ ਭੈਣੇ, ਤੇਰੇ ਕੋਲ ਕਿੰਨੇ ਨੇ, ਤੇਰੇ ਕੋਲ ਕਿਹੜੀ ਚੁੰਨੀ ਹੈ, ਤੇਰੇ ਕੋਲ ਕਿਹੜਾ ਸੂਟ ਹੈ, ਮਨ ਖੁਸ਼ ਹੋਇਆ ਰਹਿੰਦਾ ਇੰਨੇ ਨਾਲ। ਠੀਕ ਹੈ, ਚਲੋ ਇੰਨੀਆਂ ਸਾਰੀਆਂ ਤੁਹਾਡੇ ਨਾਲ ਗੱਲਾਂ ਕਰਤੀਆਂ ਮੈਂ, ਇਹ ਸੂਟ ਮਹਿੰਗਾ ਦਿੱਤਾ ਜੀ, ਇਹਦੀ ਰੇਂਜ ਜ਼ਿਆਦਾ ਹੈ। ਹੁਣ ਹੈਗੇ ਨੇ ਪ੍ਰਿੰਟਡ ਸੂਟਾਂ ਤੋਂ ਬਿਨਾਂ ਚਾਰ ਸੂਟ ਹੈਗੇ ਨੇ ਆਪਣੇ ਕੋਲ, ਬਹੁਤ ਸੋਹਣੇ ਸੂਟ ਨੇ। ਇਹ ਹੈਗਾ ਜੀ AK ਟੈਕਸਟਾਈਲ ਦੇ ਨਾਲ ਦਾ, ਮੈਂ ਇੱਕ ਪਹਿਲਾਂ ਲਿਆਈ ਸੀ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਹੈ ਨਾ, ਮਸਟਰਡ ਅਤੇ ਗ੍ਰੀਨ ਕਲਰ ਦਾ, ਇਹਦੇ ਉੱਪਰ ਪ੍ਰਾਈਸ ਲਿਖਿਆ ਹੋਇਆ ਤੁਹਾਨੂੰ ਮੈਂ ਉਂਝ ਵੀ ਦਿਖਾ ਦਿੰਦੀ ਹਾਂ। ਇਹ ਮਹਿੰਗਾ ਸੂਟ ਆ ਥੋੜ੍ਹਾ ਜਿਹਾ, ਇਸ ਤਰ੍ਹਾਂ ਲੱਗੂਗਾ ਇਹ ਪਾਇਆ ਹੋਇਆ, ਦੇਖੋ ਪਾਇਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਬਲੈਕ ਮਸਲੀਨ ਦਾ ਸੂਟ ਹੈ, ਮਸਲੀਨ ਦਾ ਹੀ ਕਮੀਜ਼ ਹੈ, ਅਤੇ ਸਲਵਾਰ ਹੈਗੀ ਹੈ ਜੀ ਕੋਟਨ ਦੀ, ਬਹੁਤ ਸੋਹਣੀ ਕੋਟਨ ਹੈ, ਅਤੇ ਮਸਲੀਨ ਦਾ ਇਹਦੇ ਨਾਲ ਦੁਪੱਟਾ। ਇਹਦੇ ਵਿੱਚ ਰੰਗ ਹੈਗੇ ਨੇ ਤਿੰਨ ਚਾਰ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਰੰਗ ਇਹਦੇ ਵਿੱਚ ਕਈ ਮਿਲ ਜਾਣਗੇ। ਅਤੇ ਇੱਥੇ ਜੇ ਮੇਰੇ ਕੋਲ ਹੋਈਆਂ ਜੀ ਪਿਕਸ ਮੈਨੂੰ ਭੇਜੀਆਂ ਸੀ ਦੁਕਾਨਦਾਰ ਨੇ, ਮੈਂ ਲਾ ਦੂੰਗੀ ਜਿਹੜੀਆਂ ਮੈਨੂੰ ਪਿਕਸ ਮਿਲੀਆਂ, ਇਹ ਤੁਹਾਡੇ ਇਸ ਤਰ੍ਹਾਂ ਦਾ ਲੱਗੂਗਾ ਪਾਇਆ। ਇਸ ਤਰ੍ਹਾਂ ਲੱਗੂਗਾ ਜਿਵੇਂ ਕਢਾਈ ਕਰਕੇ ਪਾਇਆ ਹੁੰਦਾ ਹੈਗਾ, ਇਸ ਤਰ੍ਹਾਂ ਫੀਲ ਆਊਗਾ ਇਹਦਾ ਵੀ ਕਢਾਈ ਵਾਲਾ ਸੂਟ ਪਾ ਰੱਖਿਆ ਤੁਸੀਂ ਨੇ, ਪਰ ਹੈ ਪ੍ਰਿੰਟਡ, ਇੱਕ ਉੱਪਰ ਫੁੱਲ ਇਹ ਲਾਈਟ ਸ਼ੇਡ ਦਾ ਹੈਗਾ। ਇਹ ਇਸ ਤਰ੍ਹਾਂ ਲੱਗੂ ਵੀ ਸਿੰਗਲ ਥਰੈਡ ਦਾ ਕੰਮ ਕਰਿਆ ਹੋਇਆ, ਇਹ ਇਸ ਤਰ੍ਹਾਂ ਲੱਗੂਗਾ ਵੀ ਭਰਮੇ ਥਰੈਡ ਦਾ ਕੰਮ ਕਰਿਆ ਹੋਇਆ। ਅਤੇ ਜਿਹੜੀ ਇਹ ਵਾਲੀ ਚੀਜ਼ ਹੈ ਇਹ ਇਸ ਤਰ੍ਹਾਂ ਲੱਗੂ ਜੀ, ਵਿੱਚ ਵੀ ਡੋਟਸ ਪਾਈ ਹੋਈ ਨੇ ਕਢਾਈ ਦੇ, ਕਢਾਈ ਵਰਗਾ ਲੱਗੂ, ਪੂਰਾ ਪੂਰਾ ਕੱਪੜਾ, ਅਤੇ ਇਹਦੇ ਵਿੱਚ ਸ਼ਾਈਨ ਵੀ ਬਹੁਤ ਜ਼ਿਆਦਾ, ਅਤੇ ਹੈ ਵੀ ਇਹ ਪੂਰਾ ਬਿਲਕੁਲ ਪਿਓਰ ਬਲੈਕ ਹੈ। ਇੱਕ ਹੁੰਦੇ ਨੇ ਬਲੈਕ ਹੈ ਨਾ ਕਾਰਬਨ ਬਲੈਕ ਜੇ ਹੁੰਦੇ ਨੇ, ਪਰ ਇਹ ਪਿਓਰ ਬਲੈਕ ਹੈ। ਬਾਰਡਰ ਇਹਦੇ ਬਾਹਾਂ 'ਤੇ ਵੀ ਆਜੂਗਾ, ਅਤੇ ਫਰੰਟ 'ਤੇ ਵੀ ਆਊਗਾ, ਬੈਕ 'ਤੇ ਵੀ ਆਊਗਾ, ਅਤੇ ਇਹਦੇ ਨਾਲ ਹੈਗੀ ਹੈ ਸਲਵਾਰ, ਇਹ ਤਾਂ ਮੈਂ ਸਿਲਾਈ ਕਰਵਾਊਂਗੀ ਜੀ, ਕਰਵਾਊਂਗੀ ਜੀ, ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਅਤੇ ਇੱਕ ਸੂਟ ਇਹ ਵਾਲਾ, ਇਹ ਵੀ ਬਹੁਤ ਸੋਹਣਾ। ਮਨਵੀਰ ਇਹਦੀ ਫੋਟੋ ਕਿੱਥੇ ਹੈ? ਇਹ ਮਨਵੀਰ ਦੇ ਪਸੰਦ ਦਾ, ਉੱਥੇ ਬਈ ਦਾ ਹੈਗੀ ਸੀ ਫੋਟੋ, ਮੈਨੂੰ ਲੱਗਦਾ ਕਿ ਆਪਾਂ ਮੁੱਖ ਚੀਜ਼ ਵੇਖੀ ਸੀ ਉਹਨਾਂ ਦੀ 'ਚ। ਅਤੇ ਇਹਦੇ ਨਾਲ ਵੀ ਬਹੁਤ ਸੋਹਣੀ ਕੋਟਨ ਦੀ ਸਲਵਾਰ ਲੱਗੀ ਹੋਈ ਹੈ ਇਸ ਤਰ੍ਹਾਂ ਦੀ, ਅਤੇ ਕਮੀਜ਼ ਦਿਖਾਉਂਦੀ ਹਾਂ ਮੈਂ ਤੁਹਾਨੂੰ ਕਿਸ ਤਰ੍ਹਾਂ ਦਾ, ਬਹੁਤ ਸੋਹਣਾ ਜੀ ਇਹ ਵੀ, ਇਹ ਵੀ ਮੇਰਾ ਜੀ ਕਰਦਾ ਵੀ ਮੈਂ ਸਿਉਂ ਕੇ ਪਾ ਹੀ ਲਾ। ਖਾ ਲਓ ਪੀ ਲਓ ਮੌਜ ਉਡਾ ਲਓ ਹੈ ਨਾ, ਇੱਥੇ ਪਤਾ ਨਹੀਂ ਕਿਹਦਾ ਦਿਨ ਹੈ, ਕਿਹਦਾ ਰਾਤ ਹੈ, ਕੀ ਹੋ ਜਾਣਾ। ਅਤੇ ਇਹਦੇ ਵਿੱਚ ਨਾ ਤੁਹਾਨੂੰ ਡੋਟਸ ਨਜ਼ਰ ਆਉਂਦੇ ਨੇ, ਐਂ ਲੱਗੂ ਜਿਵੇਂ ਚਿਕਨ ਦੀ ਕਢਾਈ ਕਰੀ ਹੁੰਦੀ ਹੈ, ਇਹਦੀ ਪ੍ਰਿੰਟਿੰਗ ਇਸ ਤਰ੍ਹਾਂ ਦੀ ਹੈ, ਆਹ ਡੋਟਸ ਇਸ ਤਰ੍ਹਾਂ ਲੱਗਦਾ ਦੂਰੋਂ ਵੀ ਚਿਕਨ ਦੀ ਕਢਾਈ ਕਰੀ ਹੋਈ ਹੈ, ਸਾਰਾ ਇਹ ਪ੍ਰਿੰਟ ਹੀ ਹੈ, ਕਢਾਈ ਕੋਈ ਵੀ ਨਹੀਂ ਹੈਗੀ, ਪਰ ਸੋਹਣਾ ਬਹੁਤ ਲੱਗੂਗਾ ਇਹ ਪਾਇਆ ਹੋਇਆ, ਮੈਨੂੰ ਲੱਗਦਾ ਸੋਹਣਾ ਲੱਗੂਗਾ, ਪਰ ਫਿਰ ਪਤਾ। ਠੀਕ ਹੈ ਜੀ, ਸਭ ਤੋਂ ਮਹਿੰਗਾ ਸੂਟ ਇਹਨਾਂ ਵਿੱਚੋਂ ਇਹ ਚਾਰ ਪੰਜ
ਸ਼ਰਾਰਾ ਸੂਟ ਲਏ ਮਸਲੀਨ ਦੇ ਇਹ ਵਾਲਾ ਸੂਟ ਹੈ ਜੀ ਇਹ ਜੇ ਮੈਂ ਲੈ ਆਈ ਹਾਂ ਕਿ ਮਨਵੀਰ ਨੇ ਲਿਆ ਸੀ ਆਪਣੇ ਵਾਸਤੇ ਫਿਰ ਪਤਾ ਨਹੀਂ ਘਰ ਆ ਕੇ ਕਹਿੰਦੀ ਮੰਮਾ ਚਲੋ ਰਹਿਣ ਦਿਓ ਮੇਰੇ ਕੋਲ ਸੂਟ ਵਾਲੀ ਹੋ ਗਈ ਕਾਫੀ ਕਲਰ ਦਾ ਸੂਟ ਹੈ ਇਹ ਜੇ ਤੁਸੀਂ ਬੁੱਕ ਕਰਨਾ ਮੈਂ ਤੁਹਾਨੂੰ ਹੁਣੇ ਭੇਜ ਸਕਦੀ ਹਾਂ ਇਹ ਵਾਲਾ ਸੂਟ ਹੈ ਦੋ ਸ਼ੇਡ ਦੇ ਵਿੱਚ ਇੱਕ ਮਹਿੰਦੀ ਹੈ ਇੱਕ ਕਾਫੀ ਹੈ ਇਹ ਹੈ ਇਹਦੇ ਗਲੇ ਦੇ ਉੱਪਰ ਆਊਗਾ ਇਹ ਵਾਲਾ ਦੂਰੋਂ ਇਸ ਤਰ੍ਹਾਂ ਲੱਗੂਗਾ ਨਾ ਦੂਰ ਤੋਂ ਇਹ ਪਾਇਆ ਹੋਇਆ ਵੀ ਇਹ ਨਾ ਹੈਂਡ ਵਰਕ ਦਾ ਸੂਟ ਹੈ ਵੀ ਪੈਚ ਲਾ ਕੇ ਕਢਾਈ ਕਰੀ ਹੋਈ ਹੈ ਜੇ ਤੁਸੀਂ ਦੂਰੋਂ ਪਾਇਆ ਕਿਉਂਕਿ ਜੀ ਹੈਂਡ ਵਰਕ ਵਾਲਾ ਸਾਡਾ ਸੂਟ ਹੈ ਉਹਦੀ ਪ੍ਰਿੰਟਿੰਗ ਕਰੀ ਹੋਈ ਹੈਗੀ ਇਹ ਹੈਗਾ ਇਹਦਾ ਘੇਰਾ ਦੇਖੋ ਜੀ ਤੁਸੀਂ ਇਸ ਤਰ੍ਹਾਂ ਲੱਗੂਗਾ ਇਹ ਪਹਿਨਿਆ ਹੋਇਆ ਵੀ ਇਹਦੇ ਹੀ ਨਾ ਉਹ ਹੈਗਾ ਵੀ ਹੈਂਡ ਵਰਕ ਕਰਿਆ ਹੋਇਆ ਇਹ ਕਾਫੀ ਸ਼ੇਡ ਨਹੀਂ ਹੈਗਾ ਡਾਰਕ ਮਾਊਸ ਕਲਰ ਦਾ ਵਿੱਚ ਮਹਿੰਦੀ ਜੇ ਡੋਨ ਜੀ ਦੀ ਤਰ੍ਹਾਂ ਜਿਵੇਂ ਕੈਮਰੇ 'ਚ ਦਿਖਾ ਰਹੇ ਇਸ ਤੋਂ ਕੈਮਰੇ ਵਿੱਚ ਜਿੰਨਾ ਦਿਸਦਾ ਇਸ ਤੋਂ ਥੋੜ੍ਹਾ ਡਾਰਕ ਹੀ ਹੈ ਜੀ ਇਹ ਕਿਹੜਾ ਕਲਰ ਕਹਾਂਗੇ ਇਹਨੂੰ ਆਪਾਂ ਡਾਰਕ ਮਾਊਸ ਕਲਰ ਹੈ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਨਿਊ ਹੈ ਬਿਲਕੁਲ ਅਤੇ ਇਹਦੇ ਨਾਲ ਸਲਵਾਰ ਹੈਗੀ ਆ ਪਲੇਨ ਅਤੇ ਸੇਮ ਕਲਰ ਹੈਗਾ ਇਹਦਾ ਮਹਿੰਦੀ ਦੇ ਵਿੱਚ ਵੀ ਸੇਮ ਰੰਗ ਹੈਗਾ ਅਤੇ ਮਹਿੰਦੀ ਦੀ ਮੈਂ ਤੁਹਾਨੂੰ ਪਿੱਕ ਦਿਖਾ ਦਿੰਦੀ ਹਾਂ ਜੀ ਖੋਲ੍ਹਣੇ ਬਹੁਤ ਜ਼ਿਆਦਾ ਔਖੇ ਨੇ ਇਹ ਦੇਖੋ ਸੇਮ ਹੈ ਬਸ ਇਹਦਾ ਰੰਗ ਹੈ ਜਿਹੜਾ ਮਹਿੰਦੀ ਹੈਗਾ ਇਸ ਤਰ੍ਹਾਂ ਦਾ ਇਹ ਸੂਟ ਹੈਗਾ ਸੇਮ ਦੁਪੱਟਾ ਹੈਗਾ ਸੇਮ ਸਾਰਾ ਕੁਛ ਹੈਗਾ ਇਹ ਮਹਿੰਦੀ ਕਲਰ 'ਚ ਕਾਫੀ 'ਚ ਸੇਮ ਡਿਜ਼ਾਇਨ ਦੇ ਦੋ ਸੂਟ ਨੇ ਜੇ ਤੁਸੀਂ ਇਹ ਲੈਣਾ ਚਾਹੁੰਦੇ ਹੋਗੇ ਤਾਂ ਮੈਂ ਤੁਹਾਨੂੰ ਇਹਦਾ ਔਡਰ ਤੁਸੀਂ ਕਰ ਦਿਓ ਮੇਰੇ ਕੋਲ ਹੈਗੇ ਨੇ ਅਤੇ ਖਾਸ ਕਰਕੇ ਵੀਅਰਸ ਕਹਿੰਦੇ ਨੇ ਜੀ ਅਸੀਂ ਤੁਹਾਨੂੰ ਔਡਰ ਕਰਦੇ ਹਾਂ ਜਦ ਹੈ ਨਾ ਤੁਸੀਂ ਕਹਿ ਦਿੰਦੇ ਹੋ ਜੀ ਉਹ ਤਾਂ ਵਿਕ ਗਿਆ ਹੁਣ ਹੈ ਨਹੀਂ ਪਤਾ ਕੀ ਗੱਲ ਹੈ ਜੀ ਜਿਹੜੇ ਕਸਟਮਰ ਦਾ ਮੇਰੇ ਕੋਲ ਨੰਬਰ ਸੇਵ ਹੁੰਦਾ ਹੈ ਨਾ ਜਿਨ੍ਹਾਂ ਦਾ ਕੋਈ ਪਹਿਲਾਂ ਹੀ ਔਡਰ ਆਇਆ ਹੁੰਦਾ ਉਹ ਦੇਖ ਕੇ ਨਾ ਪਹਿਲਾਂ ਹੀ ਔਡਰ ਕਰ ਦਿੰਦੇ ਵੀ ਮੇਰਾ ਸਾਡਾ ਜੀ ਇਹ ਸਿਲਾਈ ਕਰਵਾ ਦਿਓ ਕਿਉਂਕਿ ਉਹਨਾਂ ਨੂੰ ਐਂ ਹੁੰਦਾ ਜੀ ਜੇ ਅਸੀਂ ਹੋਰ ਨਵੇਂ ਸਰੀ ਤੋਂ ਸੂਟ ਕਹਾਂਗੇ ਹੋਰ ਸਾਨੂੰ ਟਾਈਮ ਲੱਗ ਜੂਗਾ ਹੈ ਨਾ ਪਹਿਲਾਂ ਉਹ ਕੱਪੜਾ ਲੈਣਗੇ ਫਿਰ ਕਢਾਈ ਕਰਵਾਉਣਗੇ ਸਾਨੂੰ ਬਹੁਤ ਜ਼ਿਆਦਾ ਟਾਈਮ ਲੱਗ ਜੂਗਾ ਫਿਰ ਉਹ ਜਦੋਂ ਉਹਨਾਂ ਦਾ ਔਡਰ ਆਇਆ ਹੁੰਦਾ ਨਾ ਪਹਿਲੀ ਉਹ ਕਹਿੰਦੇ ਨੇ ਜੀ ਇਹ ਸਾਡਾ ਰੱਖ ਦਿਓ ਸਾਨੂੰ ਸਿਲਾਈ ਕਰਵਾ ਦਿਓ ਇਸ ਨਾਪ ਦਾ ਅਤੇ ਫਿਰ ਉਹ ਜਿਹੜੇ ਸੂਟ ਹੁੰਦੇ ਨੇ ਉਸ ਟਾਈਮ ਹੀ ਨਿਕਲ ਜਾਂਦੇ ਨੇ ਅਤੇ ਕਾਫੀ ਸਾਰੇ ਵਿਊਰਸ ਕਹਿੰਦੇ ਨੇ ਤੁਸੀਂ ਕਹਿ ਦਿੰਦੇ ਹੋ ਵੀ ਲੈ ਲਿਓ ਫਿਰ ਤੁਸੀਂ ਕਹਿ ਦਿੰਦੇ ਹੋ ਜੀ ਉਹ ਵਿਕ ਗਿਆ ਬਹੁਤ ਜਲਦੀ ਨਿਕਲ ਜਾਂਦੇ ਨੇ ਜੇ ਤੁਸੀਂ ਸੂਟ ਲੈਣਾ ਹੁੰਦਾ ਜਲਦੀ ਮੈਸੇਜ ਕਰ ਦਿਆ ਕਰੋ ਜਿਹਦਾ ਵੀ ਪਹਿਲਾਂ ਮੈਸੇਜ ਆ ਜਾਂਦਾ ਮੈਂ ਉਸਨੂੰ ਸੂਟ ਦੇ ਦਿੰਦੀ ਹੁੰਦੀ ਹਾਂ ਹੈ ਨਾ ਜਿਹੜਾ ਕਹਿ ਦਿੰਦਾ ਜੀ ਅਸੀਂ ਪੇਮੈਂਟ ਕਰਤੀ ਵੀ ਸਾਡਾ ਸੂਟ ਰੱਖ ਦਿਓ ਜਿਹਦੀ ਪਹਿਲਾਂ ਪੇਮੈਂਟ ਆ ਜਾਂਦੀ ਮੈਂ ਉਸ ਵਾਸਤੇ ਰੱਖ ਦਿੱਤੀ ਹੋਈ ਹੈ ਇਹ ਦੇਖੋ ਜੀ ਇਹ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹਦੀ ਫੋਟੋ ਹੈ ਨਹੀਂ ਇਹਦਾ ਗਲੇ ਦਾ ਕੰਮ ਹੈ ਕਰੀਮ ਕਲਰ ਦਾ ਸੂਟ ਹੈ ਬਹੁਤ ਜ਼ਿਆਦਾ ਸੋਹਣਾ ਜੱਚਦਾ ਇਹ ਲਾਈਟ ਸ਼ੇਡ ਦਾ ਇਸ ਤਰ੍ਹਾਂ ਦਾ ਕੰਮ ਹੈ ਇਹਦਾ ਅਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ ਬਹੁਤ ਸੋਹਣੀ ਸਲਵਾਰ ਹੈ ਕਰੀਮ ਕਲਰ ਦੀ ਅਤੇ ਹੁਣ ਆਪਾਂ ਇਹਦੇ ਦੁਪੱਟੇ ਦੀ ਗੱਲ ਕਰਦੇ ਹਾਂ ਦੁਪੱਟਾ ਦੇਖੋ ਤੁਸੀਂ ਇਹਦਾ ਇਹਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਇਹ ਜੇ ਤੁਸੀਂ ਵੀਅਰ ਕੀਤਾ ਨਾ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਪਾਇਆ ਹੋਇਆ ਤੁਹਾਡੇ ਜੇ ਚੂ ਠੀਕ ਹੈ ਜੀ ਆਪਾਂ ਤੁਹਾਨੂੰ ਸਾਰੇ ਸੂਟ ਦੇ ਦਿਖਾ ਦਿੱਤੇ ਮੈਨੂੰ ਲੱਗਦਾ ਕੋਈ ਨਹੀਂ ਰਿਹਾ ਹੈਗਾ ਬਾਕੀ ਮੈਂ ਤੁਹਾਨੂੰ ਸੂਟ ਨੇ ਜਿੰਨੇ ਸਾਰੇ ਦਿਖਾ ਦਿੱਤੇ ਨੇ ਅਤੇ ਤੁਸੀਂ ਕਮੈਂਟ ਕਰਕੇ ਦੱਸਣਾ ਕਿਹੜਾ ਸਾਰਿਆਂ ਨੂੰ ਵਧੀਆ ਲੱਗਿਆ ਇਹਦਾ ਦੁਪੱਟਾ ਮੈਂ ਤੁਹਾਨੂੰ ਨਹੀਂ ਦਿਖਾਇਆ ਖੋਲ੍ਹ ਕੇ ਦਿਖਾ ਦਿੱਤੀ ਇਹਦੇ ਨਾਲ ਹੀ ਮਸਲੀਨ ਦਾ ਦੁਪੱਟਾ ਇਸ ਤਰ੍ਹਾਂ ਦਾ ਇਹਦਾ ਦੁਪੱਟਾ ਇਹ ਵੀ ਮੈਨੂੰ ਸੂਟ ਬਹੁਤ ਜ਼ਿਆਦਾ ਪਸੰਦ ਹੈ ਅਤੇ ਮੈਂ ਖੀਰ ਹੋਈ ਇੱਕ ਬਲੈਕ ਇਹ ਮੈਨੂੰ ਬਹੁਤ ਜ਼ਿਆਦਾ ਸਭ ਤੋਂ ਜ਼ਿਆਦਾ ਪਸੰਦ ਨੇ ਇਹ ਵੀ ਪਸੰਦ ਹੈ ਕਾਫੀ ਪਸੰਦ ਹੈ ਸਾਰੇ ਪਸੰਦ ਨੇ ਜਿੰਨੇ ਵੀ ਸੂਟ ਨੇ ਕੋਈ ਵੀ ਇਸ ਤਰ੍ਹਾਂ ਨਹੀਂ ਹੈਗਾ ਜੀ ਨਿੰਦਣ ਯੋਗ ਹੈ ਹੈ ਨਾ ਸਾਰਾ ਕੱਪੜਾ ਵੀ ਬਹੁਤ ਵਧੀਆ ਹੈਗਾ ਮੈਂ ਦੇਖ ਦੇਖ ਕੇ ਖਰੀਦੇ ਨੇ ਉੱਥੋਂ ਵੀ ਕੋਈ ਕੱਪੜਾ ਆਪਣੇ ਕੋਲ ਗਲਤ ਨਾ ਆ ਜਾਵੇ ਕੋਈ ਮਾੜਾ ਨਾ ਆ ਜਾਵੇ ਸਾਰੇ ਕੱਪੜੇ ਮੈਂ ਦੇਖ ਦੇਖ ਕੇ ਖਰੀਦੇ ਨੇ ਅਤੇ ਬਹੁਤ ਸੋਹਣੇ ਸੂਟ ਨੇ ਬਹੁਤ ਸੋਹਣਾ ਫੈਬਰਿਕ ਆ ਸਾਰਿਆਂ ਦਾ ਅਤੇ ਗਰਮੀਆਂ ਦੇ ਵਿੱਚ ਪਹਿਨਣ ਦੇ ਲਈ ਬਹੁਤ ਜ਼ਿਆਦਾ ਸ਼ਾਨਦਾਰ ਨੇ ਆਪਾਂ ਬੇਫਿਕਰ ਹੋ ਕੇ ਪਾ ਸਕਦੇ ਹਾਂ ਹਟਾ ਸਕਦੇ ਹਾਂ ਚਲੋ ਜੀ ਆਪਾਂ ਜੀ ਤੁਹਾਨੂੰ ਬਹੁਤ ਕਾਫੀ ਸਾਰੇ ਸੂਟ ਵਿਖਾ ਦਿੱਤੇ ਨੇ ਕਿੰਨੇ ਵੀ ਲਿਆਉਂਦੇ ਨੇ ਅਤੇ ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਸਾਨੂੰ ਵਧੀਆ ਲੱਗਿਆ ਚਲੋ ਜੀ ਫਿਰ ਆਪਾਂ ਕੱਲ੍ਹ ਨੂੰ ਨੈਕਸਟ ਵੀਡੀਓ ਨਾਲ ਮਿਲਦੇ ਹਾਂ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਮੇਰਾ ਵਸਦਾ ਰਹੇ ਪੰਜਾਬ ਖੁਸ਼ ਰਹੋ ਆਬਾਦ ਰਹੋ ਹੱਸਦੇ ਰਹੋ ਵਸਦੇ ਰਹੋ ਬਾਏ